बीती रात अमृतसर के झरेटा इलाके अधीन आउंदे गुरु नानक कलोनी के एक डेयरी फार्म विच भयानक बीमारियां नाल मੱਝਾਂ ਦੇ मरण का मामला सामने आया। डेयरी के मालक जतिंदर सिंह ने दस्सिया कि वह डेयरी फार्म का काम करते हैं ਅਤੇ ਉਹਨਾਂ ਕੋਲ तकरीबन 15-20 ਮੱਝਾਂ ਹਨ। ਉਹਨਾਂ ਦੱਸਿਆ ਕੱਲ ਰਾਤ ਉਹਨਾਂ ਦੀਆਂ ਮੱਝਾਂ ਨੂੰ ਲੋਹ ਮੂਤਰ ਹੋਇਆ ਅਤੇ ਪਤਾ ਹੀ ਨਹੀਂ ਲੱਗਿਆ ਕਿ ਕੀ ਬਿਮਾਰੀ ਹੈ, ਜਿਸ ਕਾਰਨ ਉਹਨਾਂ ਦੀਆਂ ਲੱਖਾਂ ਦੀਆਂ ਮੱਝਾਂ ਦੀ ਮੌਤ ਹੋ ਗਈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਇਲਾਕੇ ਦੀ ਲੈਬੋਰੇਟਰੀ ਵਿੱਚ ਡਾਕਟਰਾਂ ਦੀ ਵੀ ਕਮੀ ਹੈ ਅਤੇ ਡੈਰੀ ਦਾ ਕੰਮ ਕਰਨ ਵਾਲਿਆਂ ਵਿੱਚ ਵੀ ਜਾਗਰੂਕਤਾ ਦੀ ਘਾਟ ਹੈ। ਅਗਰ ਉਹਨਾਂ ਨੂੰ ਮੌਕੇ ਤੋਂ ਪਹਿਲਾਂ ਡਾਕਟਰ ਜਾਂ ਬਿਮਾਰੀ ਦੀ ਸਹੀ ਜਾਣਕਾਰੀ ਮਿਲ ਜਾਂਦੀ ਤਾਂ ਉਹਨਾਂ ਦੀਆਂ ਮੱਝਾਂ ਦੀ ਮੌਤ ਨਾ ਹੁੰਦੀ। ਉਹਨਾਂ ਸਰਕਾਰ ਕੋਲੋਂ ਡਾਕਟਰਾਂ ਦੀ ਭਰਤੀ ਅਤੇ ਕਿਸਾਨ ਵੀਰਾਂ ਅਤੇ ਡੈਰੀ ਫਾਰਮਾਂ ਵਾਸਤੇ ਜਾਗਰੂਕਤਾ ਕੈਂਪ ਲਾਉਣ ਦੀ ਅਪੀਲ ਵੀ ਕੀਤੀ, ਜਿਸ ਨਾਲ ਸਮੇਂ ਰਹਿੰਦੇ ਸਹੀ ਜਾਣਕਾਰੀ ਮੁਹੱਈਆ ਹੋਵੇਗੀ ਅਤੇ ਕਿਸਾਨ ਅਤੇ ਡੈਰੀ ਫਾਰਮ ਆਪਣੇ ਜਾਨਵਰਾਂ ਦਾ ਸਮੇਂ ਨਾਲ ਇਲਾਜ ਕਰਵਾ ਸਕਣਗੇ। ਇਹ ਦੋ ਮੱਝਾਂ ਦੀ ਡੈਥ ਹੋ ਗਈ ਆ। ਆਪਣਾ ਕੋਈ ਅਚਾਨਕ ਜਿੱਦਾਂ ਕਿਤੇ ਲਹੂ ਰਾਹੀਂ ਪਿਸ਼ਾਬ ਰਾਹੀਂ ਲਹੂ ਕੀਤਾ, ਦੋਵਾਂ ਦੀਆਂ 2 ਦਿਨ ਪਹਿਲਾਂ ਇੱਕ ਕੱਲ੍ਹ ਇੱਕ ਦਿਨ ਪਹਿਲਾਂ ਦੀ ਡੈਥ ਹੋ ਗਈ ਆ। ਅਤੇ ਉਹ ਦੱਸਿਆ ਵੀ ਡਾਕਟਰਾਂ ਨੂੰ ਪ੍ਰਸ਼ਾਸਨ ਨੂੰ ਵੀ ਰਿਪੋਰਟ ਕੀਤੀ ਵੀ ਕਿਹਦੀ ਕਮੀ ਕਰਕੇ ਜਿਹੜੇ ਪਸ਼ੂ ਆ ਇਹਨਾਂ ਦੀ ਡੈਥ ਹੋਈ ਆ, ਵੀ ਸਾਨੂੰ ਪੱਕਾ ਤਬੂਤ ਇਹਦਾ ਮਿਲ ਸਕੇ। ਵੀ ਹੋ ਸਕਦਾ ਕੋਈ ਸਾਡੀ ਕਮੀ ਕਰਕੇ ਆ ਜਾਂ ਪੱਠਿਆਂ ਦੀ ਵਿੱਚ ਕੋਈ ਕਮੀ ਕਰਕੇ ਕੋਈ ਜ਼ਹਿਰੀਲਾ ਪਦਾਰਥ ਆ ਗਿਆ ਇੱਦਾਂ, ਉਹਦੇ ਕਰਕੇ ਫਿਰ ਅਸੀਂ ਡਾਕਟਰ ਸਾਹਿਬ ਨਾਲ ਸਲਾਹ ਕੀਤੀ ਵੀ ਡਾਕਟਰ ਸਾਹਿਬ ਤੁਸੀਂ ਆਓ ਇੱਕ ਵਾਰ ਚੈੱਕ ਕਰੋ। ਅਤੇ ਉਹ ਡਾਕਟਰ ਸਾਹਿਬ ਨੇ ਦੱਸਿਆ ਹੈ ਵੀ ਸ਼ਾਇਦ ਹੋ ਸਕਦਾ ਹੈ ਤੁਹਾਡੀ ਨਾ ਮਿਕਸਚਰ ਪਾਊਡਰ ਤੁਸੀਂ ਬਹੁਤ ਘੱਟ ਪਾਉਂਦੇ ਜੇ, ਪਾਇਆ ਹੀ ਨਹੀਂ ਹੈ, ਉਹਦੇ ਕਰਕੇ ਤੁਸੀਂ ਇਹ ਜ਼ਿਆਦਾ ਆਉਣ ਦੀ ਤਕਲੀਫ। ਇਹ 1 ਲੱਖ ਦੀ 15 ਦੀ ਮੱਝ ਇੱਕ ਆ ਅਤੇ 1 ਲੱਖ 5 ਦੀ ਮੱਝ ਇੱਕ ਹੈ ਜੀ। ਇਹ ਸੂਣ ਵਾਲੀਆਂ ਦੋਵੇਂ ਮੱਝਾਂ ਤਿਆਰ ਹੀ ਬਿਲਕੁਲ ਬਿਲਕੁਲ ਸੂਣ ਵਾਲੀਆਂ ਸੀ। ਉਹਨਾਂ ਨੇ ਜਿਹੜਾ ਵੀ ਲਹੂ ਮੂਤਣ ਕਰਕੇ ਬਲੱਡ ਜ਼ਿਆਦਾ ਆਉਣ ਕਰਕੇ ਮਈਆਂ ਦੀ ਡੈਥ ਹੋ ਗਈ ਆ। ਮੰਗ ਇਹੋ ਪ੍ਰਸ਼ਾਸਨ ਨੇ ਹੁਣ ਕਰਦੇ ਆ ਵੀ ਚਲੋ ਜਿਹੜਾ ਇਹਨਾਂ ਦੇ ਗਾਂ ਵੀ ਇਹੋ ਜਿਹੀ ਇੱਕ ਤਾਂ ਸਾਨੂੰ ਸਭ ਤੋਂ ਵੱਡੀ ਬੇਨਤੀ ਇਹ ਵੀ ਸਾਡੇ ਲਾਗੇ ਲੈਬੋਰਟਰੀ ਜਿਹੜੀ ਹੈ ਨਾ ਘਨੂਪੁਰ ਕਾਲੇ ਦੀ, ਉਹਦੇ ਵਿੱਚ ਡਾਕਟਰ ਮੌਜੂਦ ਨਹੀਂ ਹੈ। ਉਹ ਡਾਕਟਰ ਹਲਾਲਾ ਗਊਸ਼ਾਲਾ ਦੇ ਵਿੱਚ ਪੱਕਾ ਫਿਸ ਗਿਆ, ਨਾ ਸਾਨੂੰ ਉਹ ਸਹੂਲਤਾਂ ਕੋਈ ਦੱਸੇ, ਨਾ ਟੀਕਾਕਰਨ ਕੋਈ ਦੱਸੇ, ਕੋਈ ਚੀਜ਼ ਇੱਦਾਂ ਦੀ ਸਾਨੂੰ ਜਿਹੜੀ ਉਹ ਉਪਲਬਧ ਨਹੀਂ ਹੈ। ਇਹ ਸਰਕਾਰੀ ਹਸਪੀਟਲ ਦੇ ਅਵੇਅਰਨੈਸ ਦੀ ਕਮੀ ਹੈ। ਅਵੇਅਰਨੈਸ ਦੀ ਬਿਲਕੁਲ ਜੀ ਇਹਦੀ ਕਮੀ ਆ। ਕੋਈ ਡਾਕਟਰ ਆਵੇ ਸਾਨੂੰ ਟੀਕਾ ਦੱਸੇ, ਕੋਈ ਜਾਂ ਪਾਊਡਰ ਮਿਕਸਚਰ ਦਾ ਦੱਸੇ, ਕੋਈ ਨਹੀਂ। ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਚੁੱਪ ਕੀਤੇ ਕੰਮ ਚੱਲਣ ਵਾਲਾ ਕੰਮ ਹੋ ਗਿਆ। ਵੀ ਡਾਕਟਰ ਦੀ ਸਾਨੂੰ ਬੜੀ ਘਾਟ ਆ। ਸਰਕਾਰੀ ਡਾਕਟਰ ਜਿਹੜਾ ਨਾ ਇੱਥੇ ਉਹਦੀ ਡਿਊਟੀ ਇਹਨਾਂ ਪੱਕੀ ਗਊਸ਼ਾਲਾ 'ਚ ਲਾਤੀ। ਉਹ ਗਊਆਂ ਹੀ ਵੇਖੂਗਾ ਅਤੇ ਜਿਹੜੇ ਸਾਡੇ ਵਰਗੇ ਮਜ਼ਦੂਰ ਥੋੜ੍ਹੇ ਛੋਟੇ ਡੇਅਰੀ ਫਾਰਮ ਵਾਲੇ ਆ ਉਹ ਕਿੱਥੇ ਜਾਣਗੇ ਜੀ। ਉਹਨਾਂ ਨੂੰ ਕੋਈ ਮੈਸੇਜ ਹੀ ਨਾ ਮਿਲੂਗਾ ਵੀ ਆਹ ਚੀਜ਼ ਦੀ ਘਾਟ ਆ ਜਾਂ ਟੀਕੇ ਦੀ ਘਾਟ ਆ। ਜਿਸ ਤਰ੍ਹਾਂ ਫਿਰ ਇੱਦਾਂ ਦੇ ਹੁਣ ਇਸੇ ਕਰਕੇ ਪ੍ਰਸ਼ਾਸਨ ਨੂੰ ਸੱਦਿਆ ਵੀ ਕੋਈ ਕਿਹਦੀ ਵਜ੍ਹਾ ਕਰਕੇ ਆ ਜਿਹੜਾ ਇਹਨਾਂ ਡੰਗਰਾਂ ਦੀ ਹੋ ਗਈ ਆ। ਮਹਿੰਗੇ ਡੰਗਰ ਨੇ ਭਾਜੀ ਨਹੀਂ ਲਏ ਜਾਂਦੇ। ਹੁਣ ਗਾਂ ਵੀ ਜਿਹੜੀ ਆ ਡੰਗਰਾਂ ਨੂੰ ਇੱਥੋਂ ਰੋਕ ਤੱਕ ਹੋ ਸਕੇ। ਚਲੋ ਦੂਜੇ ਡੰਗਰ ਜਿਹੜੇ ਨੇ ਮੇਰੇ ਕੋਲ 15-20 ਡੰਗਰ ਨੇ, ਉਹਨਾਂ ਦੀ ਵੀ ਜਿਹੜੀ ਮੌਜੂਦਾ ਉੱਥੋਂ ਦੇਖਭਾਲ ਹੋ ਸਕੇ ਮੇਰੇ ਕੋਲ ਜ਼ਿਆਦਾ। ਇਸ ਮੌਕੇ ਵੈਂਟਰੀ ਡਾਕਟਰ ਹਰਿੰਦਰ ਸੰਧੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਯੂਰੀਆ ਦੀ ਵੱਧ ਮਾਤਰਾ ਅਤੇ ਲਹੂ ਮੂਤਰ ਦੀ ਬਿਮਾਰੀ ਨਾਲ ਸ਼ਾਇਦ ਇਹਨਾਂ ਮੱਝਾਂ ਦੀ ਮੌਤ ਹੋਈ ਹੈ। ਉੱਥੇ ਉਹਨਾਂ ਕਿਹਾ ਕਿ ਜ਼ਿਆਦਾਤਰ ਡੈਰੀ ਵਾਲੇ ਪਸ਼ੂਆਂ ਨੂੰ ਜ਼ਰੂਰੀ ਪੌਸ਼ਟਿਕ ਖੁਰਾਕ ਨਹੀਂ ਦਿੰਦੇ, ਜਿਨ੍ਹਾਂ ਨਾਲ ਜਾਨਵਰਾਂ ਨੂੰ ਪੂਰੇ ਤੱਤ ਨਹੀਂ ਮਿਲਦੇ ਅਤੇ ਡੈਰੀ ਫਾਰਮਾਂ ਤੇ ਕਿਸਾਨਾਂ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਇਹ ਮੱਝ ਜਿਹੜੀ ਇਹਨਾਂ ਦੀ ਇੱਦਾਂ ਦੇ 2 ਜਾਨਵਰਾਂ ਦੀ ਮੌਤ ਹੋਈ ਆ। ਇਹ ਜਿਹੜੇ ਦੋਨੋਂ ਜਾਨਵਰ ਸੀ ਇਹ ਸੂਣ ਵਾਲੇ ਸੀ। ਅਤੇ ਇਹ ਅੱਜ ਕੱਲ੍ਹ ਕੀ ਹੁੰਦਾ ਕਿ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬਰਸੀਮ ਪੈਂਦਾ, ਛਟਾਲਾ ਪੈਂਦਾ। ਛਟਾਲੇ ਦੇ ਵਿੱਚ ਕੀ ਹੁੰਦਾ ਕਿ ਜਦੋਂ ਯੂਰੀਆ ਅਸੀਂ ਵੱਧ ਮਾਤਰਾ 'ਚ ਪਾ ਦਿੰਦੇ ਹਾਂ ਜ਼ਮੀਨ ਦੇ ਵਿੱਚ ਖਾਦ ਦੇ ਤੌਰ 'ਤੇ, ਅਤੇ ਇਹਦੇ ਨਾਲ ਯੂਰੀਆ ਜਿਹੜਾ ਹੈਗਾ ਅੱਜ ਕੱਲ੍ਹ ਜਿਹੜਾ ਹੈਗਾ ਉਹ ਧੁੰਦਾਂ ਪੈਂਦੀਆਂ ਜਾਂ ਉਹਦੇ ਨਾਲ ਅਸੀਂ ਪਾਣੀ ਵੀ ਲਾ ਦਿੱਤਾ, ਅਤੇ ਉਹਦੇ ਨਾਲ ਕੀ ਹੁੰਦਾ ਕਿ ਯੂਰੀਆ ਵੱਧ ਮਾਤਰਾ ਦੇ ਵਿੱਚ ਪਲਾਂਟ ਦੇ ਵਿੱਚ ਆ ਜਾਂਦੀ ਹੈ। ਠੀਕ ਹੈ, ਅਤੇ ਉਹਦੇ ਨਾਲ ਜਿਹੜਾ ਹੈਗਾ ਯੂਰੀਆ ਦੀ ਜਿਹੜੀ ਪੋਇਜ਼ਨਿੰਗ ਹੋ ਜਾਂਦੀ, ਜਿਹਨੂੰ ਅਸੀਂ ਨਾਈਟ੍ਰੇਟ ਪੋਇਜ਼ਨਿੰਗ ਕਹਿੰਦੇ ਹਾਂ ਜੀ। ਪਲੱਸ ਜਿਹੜਾ ਦੂਜਾ ਕਾਰਨ ਇਹ ਹੈ ਵੀ ਇਹਦੇ ਵਿੱਚ ਲਹੂ ਮੂਤਣ ਦੀ ਜਿਹੜੀ ਹੈਗੀ ਲੱਛਣ ਸੀ ਇਹਨਾਂ ਦੇ ਮੁਤਾਬਕ, ਅਤੇ ਉਹਦੇ ਨਾਲ ਜਿਹੜੀ ਹੈਗੀ ਆ ਉਹ ਫਾਸਫੋਰਸ ਦਾ ਇੱਕ ਤੱਤ ਹੁੰਦਾ, ਜਿਹੜਾ ਫਾਸਫੋਰਸ ਦਾ ਤੱਤ ਦੀ ਜਿਹੜੀ ਘਾਟ ਕਰਕੇ ਉਹ ਖੂਨ ਜਿਹੜਾ ਅੰਦਰੋਂ ਜਿਹੜੇ ਖੂਨ ਦੇ ਸੈੱਲ ਹੁੰਦੇ ਉਹ ਟੁੱਟ ਕੇ ਅਤੇ ਉਹ ਜਿਹੜੇ ਲਹੂ ਦੇ ਵਿੱਚ ਖੂਨ ਆਉਂਦਾ ਅਤੇ ਉਹ ਖੂਨ ਦੀ ਕਮੀ ਕਰਕੇ ਜਿਹੜਾ ਹੈਗਾ ਇਹ ਜਾਨਵਰ ਦੀ ਮੌਤ ਹੋ ਜਾਂਦੀ ਹੈ। ਵੇਖੋ ਇਹਦੇ ਵਿੱਚ ਜਿਹੜਾ ਹੈਗਾ ਇਹ ਮੈਨੇਜਮੈਂਟ ਦੀ ਪ੍ਰੋਬਲਮ ਹੈਗੀ ਆ ਕਿ ਇਹਨਾਂ ਦੇ ਮੁਤਾਬਕ ਇਹਨਾਂ ਨੇ ਕਦੀ ਵੀ ਆਪਣੇ ਜਾਨਵਰਾਂ ਨੂੰ ਪਾਊਡਰ ਨਹੀਂ ਪਾਇਆ, ਤੱਤਾਂ ਦਾ ਚੂਰਾ। ਜਿੱਦਾਂ ਆਪਾਂ ਖਾਦਾਂ ਪਾਉਂਦੇ ਹਾਂ, ਆਪਾਂ ਫਸਲ ਬੀਜਦੇ ਹਾਂ, ਵੱਧ ਪੈਦਾਵਾਰ ਲਈ ਖਾਦਾਂ ਪਾਉਂਦੇ ਹਾਂ, ਇਸੇ ਤਰ੍ਹਾਂ ਹੁਣ ਜਿਸ ਤਰ੍ਹਾਂ ਜਾਨਵਰ 24 ਘੰਟੇ ਜਾਨਵਰ ਬੱਝਾ ਰਹਿੰਦਾ ਅਤੇ ਇਸ ਨੂੰ ਵੀ ਸਾਨੂੰ ਬਾਹਰੋਂ ਕੁਝ ਤੱਤ ਪਾਉਣੇ ਪੈਣੇ ਆ। ਸੋ ਇਸ ਫਾਰਮ ਦੇ ਉੱਤੇ ਕਦੀ ਵੀ ਇਹਨਾਂ ਨੇ ਮਿਨਰਲ ਮਿਕਸਚਰ ਦੀ ਮਾਤਰਾ ਜਾਂ ਇਹਨਾਂ ਨੇ ਕਦੀ ਵੀ ਆਪਣੇ ਜਾਨਵਰਾਂ ਨੂੰ ਨਹੀਂ ਪਾਇਆ।
ਉਹਦੇ ਕਰਕੇ ਇਹਨਾਂ ਨੇ ਜਿਹੜੇ ਵੱਡੇ ਜਾਨਵਰ ਨੇ ਜਿਹੜੇ ਜ਼ਿਆਦਾ ਦੁੱਧ ਦਿੰਦੇ ਆ ਉਹਨਾਂ ਦੇ ਵਿੱਚ ਕੀ ਹੁੰਦਾ ਕਿ ਤੱਤਾਂ ਦੀ ਵੀ ਜ਼ਿਆਦਾ ਲੋੜ ਪੈਂਦੀ ਹੈ। ਸੋ ਇਹ ਅੱਜ ਕੱਲ੍ਹ ਜਿਹੜੀ ਫਾਸਫੋਰਸ ਦੀ ਡੈਫੀਸ਼ੀਐਂਸੀ ਉਸ ਕਰਕੇ ਇਹ ਜਾਨਵਰ ਜਿਹੜੇ ਹੈਗੇ ਆ ਇਹ ਮੌਤ ਇਹਨਾਂ ਦੀ ਹੋ ਸਕਦੀ ਹੈ। ਬਿਊਰੋ ਰਿਪੋਰਟ, ਡੇਲੀ ਨਿਊਜ਼ ਪੰਜਾਬ।